ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 11 ਕੁੰਡੇ ਦੇ ਹਿਸਾਬ ਨਾਲ ਕੁੰਡੇ ਪਾਉਣੇ ਨੇ ਤੇ 3 ਕੁੰਡੇ ਵੱਧ। ਪਹਿਲਾ ਕੁੰਡਾ ਚਾਹੇ ਬੁਣੋ ਚਾਹੇ ਆਪਣਾ ਬਿਨ ਬੁਣਿਆ ਉਤਾਰੋ, ਤੁਹਾਡੀ ਆਪਣੀ ਮਰਜ਼ੀ ਹੈ। ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ 10 ਕੁੰਡੇ ਸਿੱਧੇ ਬੁਣਾਂਗੇ ਤੇ ਜਾਲੀ ਬਣਾਵਾਂਗੇ। 1 2 3 4 5 6 7 8 9 10। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ ਤੇ ਜਾਲੀ ਬਣਾਵਾਂਗੇ। ਧਾਗਾ ਆਪਣੇ ਵੱਲ ਕਰਕੇ 10 ਕੁੰਡੇ ਸਿੱਧੇ ਬੁਣਾਂਗੇ ਤੇ ਇੱਥੇ ਜਾਲੀ ਬਣਾਵਾਂਗੇ। 1 2 3 4 5 6 7 8 9 10। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ ਬਣਾਂਗੇ ਤੇ ਜਾਲੀ ਬਣਾਵਾਂਗੇ। ਲਾਸਟ ਵਾਲਾ ਕੁੰਡਾ ਚਾਹੇ ਬੁਣੋ ਚਾਹੇ ਬਿਨ ਬੁਣਿਆ ਉਤਾਰੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਦੂਸਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ 2 ਕੁੰਡੇ ਸਿੱਧੇ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ ਇਸ ਤਰ੍ਹਾਂ ਸਿਲਾਈ ਉੱਪਰ ਦੀ ਘੁਮਾ ਲਾਂਗੇ। 10 ਕੁੰਡੇ ਉਲਟੇ ਬੁਣਾਂਗੇ। ਤਿੰਨ ਕੁੰਡੇ ਸਿੱਧੇ ਬੁਣਾਂਗੇ, ਜਾਲੀ ਬਣਾ ਕੇ ਧਾਗਾ ਇਸ ਤਰ੍ਹਾਂ ਕਰਕੇ ਸਿਲਾਈ ਉੱਪਰ ਘੁਮਾਵਾਂਗੇ। ਜਾਲੀ ਬਣਾਉਣ ਲਈ 10 ਕੁੰਡੇ ਉਲਟੇ ਬੁਣਾਂਗੇ। ਦੋ ਕੁੰਡੇ ਸਿੱਧੇ ਬੁਣਾਂਗੇ ਜਾਲੀ ਬਣਾ ਕੇ। ਚੌਥੀ ਸਿਲਾਈ 3 ਕੁੰਡੇ ਸਿੱਧੇ ਉਲਟੇ ਬੁਣਾਂਗੇ, 10 ਕੁੰਡੇ ਸਿੱਧੇ ਬੁਣਾਂਗੇ। ਪੰਜ ਕੁੰਡੇ ਉਲਟੇ ਬੁਣਾਂਗੇ। ਦਸ ਕੁੰਡੇ ਸਿੱਧੇ ਬੁਣਾਂਗੇ। ਤਿੰਨ ਕੁੰਡੇ ਉਲਟੇ ਬੁਣਾਂਗੇ। ਪੰਜਵੀਂ ਸਿਲਾਈ 3 ਕੁੰਡੇ ਸਿੱਧੇ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ 10 ਕੁੰਡੇ ਸਿੱਧੇ ਬੁਣਾਂਗੇ ਜਾਲੀ ਬਣਾ ਕੇ।
ਧਾਗਾ ਆਪਣੇ ਵੱਲ ਕਰਕੇ 5 ਕੁੰਡੇ ਸਿੱਧੇ ਬਣਾਵਾਂਗੇ ਜਾਲੀ ਬਣਾ ਕੇ। ਧਾਗਾ ਆਪਣੇ ਵੱਲ ਕਰਕੇ 10 ਕੁੰਡੇ ਸਿੱਧੇ ਬਣਾਵਾਂਗੇ ਜਾਲੀ ਬਣਾ ਕੇ। ਧਾਗਾ ਆਪਣੇ ਵੱਲ ਕਰਕੇ 3 ਕੁੰਡੇ ਸਿੱਧੇ ਬਣਾਵਾਂਗੇ ਜਾਲੀ ਬਣਾ ਕੇ। ਸੇਮੀ ਸਿਲਾਈ ਸਾਰੀ ਉਲਟੀ ਬਣਾਵਾਂਗੇ। ਸੱਤਵੀਂ ਸਿਲਾਈ ਪਹਿਲੇ 3 ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਕੇ 2 ਕੁੰਡਿਆਂ ਦਾ 1 ਕੁੰਡਾ ਬਣਾਵਾਂਗੇ 6 ਵਾਰ। 1 ਆ 2 ਕੁੰਡਿਆਂ ਦਾ ਫਿਰ 1 ਕੁੰਡਾ 2 3 4 5 6 ਧਾਗਾ ਪਿੱਛੇ ਕਰਕੇ 5 ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਕੇ 6 ਵਾਰ 2 ਕੁੰਡਿਆਂ ਦਾ 1 ਕੁੰਡਾ ਬਣਾਵਾਂਗੇ। 1 2 3 4 5 6 ਧਾਗਾ ਪਿੱਛੇ ਕਰਕੇ 3 ਕੁੰਡੇ ਸਿੱਧੇ ਬਣਾਵਾਂਗੇ। 8ਵੀਂ ਸਿਲਾਈ 3 ਕੁੰਡੇ ਉਲਟੇ ਬਣਾਵਾਂਗੇ। 6 ਕੁੰਡੇ ਸਿੱਧੇ 5 ਕੁੰਡੇ ਉਲਟੇ 6 ਕੁੰਡੇ ਸਿੱਧੇ 3 ਕੁੰਡੇ ਉਲਟੇ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।